जवानी में सही चलता रहा जवानी सारी रात भी लगे रहे तो कोई रौला नहीं नहीं थक दे हाँ ਭਰਜਾਈ ਸਾਡੀ ਕਹਿੰਦੀ ਨਹੀਂ ਸੀ ਕਿ ਹੁਣ ਉਹ ਭਰਜਾਈ ਕਹਿੰਦੀ ਕੀ ਸੀ ਉਹ ਆਪਣੇ ਮਾਂ ਪਿਓ ਨੂੰ ਜਾ ਕੇ ਦਿਖਾ ਦਿੰਦੇ ਸੀ ਵੀ ਆਹ ਹਾਲ ਹੋਇਆ ਤੇ ਆਹ ਅੱਛਾ ਹਾਂਜੀ ਜਵਾਨੀ ਵਿੱਚ ਜੋ ਟਾਈਮਿੰਗ ਲਗਾਉਂਦੇ ਰਹੇ ਹੁਣ ਉਹ ਚਾਹ ਰਹੇ ਹੋਣੇ ਕਿ ਹੁਣ ਵੀ ਉਹੀ ਟਾਈਮਿੰਗ ਲੱਗੇ ਲੇਕਿਨ ਤੁਸੀਂ ਤੇ ਮਜ਼ਦੂਰ ਹੋ ਮਜ਼ਦੂਰ ਅਸੀਂ ਇਹ ਕੰਮ ਕਰਨੇ ਨਹੀਂ ਚਾਹੁੰਦੇ ਭੂਤ ਵਾਲੇ ਦਿੱਕਤ ਤਮਾਂ ਮਾਰਦੀ ਤਿੰਨ ਟਾਈਮ ਦਾ ਕਿਹੜਾ ਅਣਖ ਵਾਲਾ ਬੰਦਾ ਹੈ ਅਸੀਂ ਸਾਰੀ ਥੁੱਕ ਕੇ ਨਹੀਂ ਚੜਨਾ ਧੋਣ ਲੱਥ ਜਾਵੇ ਕਸਮ ਨਹੀਂ ਚੱਕਣੀ ਧੋਣ ਲੱਥ ਜਾਵੇ आप देख रहे हैं तलाश टीवी। नाज़रीन मेरे साथ जो एक साहब आज आप देख रहे हैं ये नशा करते हैं, आज इनसे पूछते हैं कि ये नशे पे कैसे लगे, ये लत कैसे पड़ी। अस्सलाम वालेकुम। वालेकुम सलाम भाई। ये आप कब से नशा कर रहे हैं? नशा कर रहा हूँ कोई हो गया होंगे 19-20 साल हो गए आप। अच्छा, ये नशे की आदत कैसे पड़ी आपको? बस वीरे असी अपने शौक ली बस इसे काम ली शुरू होए हैं अकड़ियाँ को बुढ़िया छोड़ियाँ के मामले च ये फिर वादे वादे आप बुढ़ी बन गए। नहीं मैं गल नहीं समझा कि किस तरह यानी कि नशे भी लगे जे कि शुरू किया चरफ तो शुरू किया या डायरेक्ट पाउडर तो? डायरेक्ट इसे काम तो पाउडर तो। अच्छा की किसने की किया कि टाइमिंग वादी है? टाइमिंग भी वादी है नाले मेरा पैर सड़ गया सी ਉਹ ਬਹੁਤ ਜ਼ਿਆਦਾ ਸੜ ਗਿਆ ਸੀ, ਦਰਦ ਬਹੁਤ ਹੁੰਦੀ ਸੀ ਉਹਦੇ ਨਾਲ, ਪੀਣ ਨਾਲ ਮੈਂ ਜਾਂ ਸਕੂਨ ਨਾਲ ਸੌ ਜਾਂਦਾ ਸੀ, ਪੈਰ ਮੇਰਾ ਅਸਮੇਲ ਦਾ ਹੋ ਗਿਆ ਸੀ ਅਤੇ ਫਿਰ ਮੈਨੂੰ ਇਹਦਾ ਪਤਾ ਲੱਗਿਆ ਵੀ ਇਹ ਕੰਮ ਇਹਦਾ ਮੇਰਾ ਕੋਈ ਉਸਤਾਦ ਪੀਰ ਨਹੀਂ, ਇਹ ਮੈਂ ਕਰਕੇ ਤਾਂ ਆਪਦਾ ਸਕੂਨ ਨਾਲ ਸੌਣ ਲੱਗ ਪਿਆ। ਤੁਸੀਂ ਔਫ ਕੈਮਰਾ ਸਾਨੂੰ ਦੱਸਿਆ ਸੀ ਕਿ ਮੈਂ ਇਸ ਕੰਮ ਦੇ ਉੱਪਰ ਲੱਗਿਆ ਸੀ ਕਿ ਲੋਕ ਕਹਿੰਦੇ ਸੀ ਕਿ ਲੋਕ ਕਹਿੰਦੇ ਸੀਗੇ बीमारी होन चली कोई टाइम नहीं, जवानी विच सही चलदा रहा सारी रात भी लगे रहे कोई रौला नहीं थकदे। ਭਰਜਾਈ ਸਾਡੀ ਕਹਿੰਦੀ ਨਹੀਂ ਸੀ ਕਿ ਹੁਣ ਉਹ ਭਰਜਾਈ ਕਹਿੰਦੀ ਕੀ ਸੀ ਉਹ ਆਪਣੇ ਮਾਂ ਪਿਓ ਨੂੰ ਜਾ ਕੇ ਦਿਖਾ ਦਿੰਦੇ ਸੀ ਵੀ ਹਾਲ ਹੋਇਆ ਤੇ ਆਹ। ਅੱਛਾ ਹਾਂਜੀ, ਯਾਨੀ ਕਿ ਬੁਰਾ ਹਾਲ ਹੋ ਜਾਂਦਾ ਸੀ, ਬੁਰਾ ਹਾਲ ਹੋ ਜਾਂਦਾ ਸੀ ਆਪਣੇ ਮਾਂ ਪਿਓ ਨੂੰ ਵੀ ਦੱਸ ਦਿੰਦੀ ਸੀ। ਅੱਛਾ ਤੇ ਜਿੱਦੇ ਬੈਠੇ ਨੂੰ ਮੂੰਹ ਹੱਥ ਵੀ ਧੋਣਾ, ਨਾਸ਼ਤਾ ਵੀ ਕਰਵਾਉਣਾ, ਸਾਰਾ ਕੰਮ ਕਰਵਾਉਣਾ, ਅੱਗੋਂ ਫਿਰ ਸੁਬਾਹ ਘਰ ਜਾ ਕੇ ਵੀ ਜਵਾਬ ਦੇਣੇ, ਰੋਟੀ ਪਾਣੀ ਵੀ ਉਧਰੋਂ ਮੇਰੇ ਵੱਲੋਂ ਜਾਨ ਛੜਵਾ ਕੇ ਰੋਟੀ ਪਾਣੀ ਮੰਜੇ ਤੇ ਮੂੰਹ ਹੱਥ ਧੋਣਾ ਕਰੋਲੀ ਕਰਵਾਉਣੀ ਹਰ ਚੀਜ਼ ਆਉਂਦੀ ਸੀ ਮੰਜੇ ਤੇ ਆਉਂਦੀ। ਤੈਨੂੰ ਆਉਂਦੀ ਸੀ ਤੂੰ ਉਹਨੂੰ ਦਿੰਦਾ ਸੀ? ਮੈਨੂੰ ਆਉਂਦੀ ਸੀ ਉਹਨੂੰ ਕਿੱਥੇ ਆਉਣੀ? ਅੱਛਾ ਮੈਂ ਘਰ ਲਿਆ ਕੇ ਅਰਸ਼ਿਆ ਦੇਣੀ ਤੇ ਉਹਨੇ ਮੇਰੇ ਅੱਗੇ ਰੱਖਣੀ। ਅੱਛਾ ਜੋ ਸ਼ਾਦੀ ਤੇਰੀ ਹੋਈ ਹੈ ਸ਼ਾਦੀ ਮੁੱਲ ਲੈ ਕੇ ਆਇਆ? ਹਾਂਜੀ ਮੁੱਲ ਮੁੱਲ ਇੱਥੋਂ ਪੰਜਾਬ 'ਚੋਂ ਲਈ ਸੀ ਬਾਹਰੋਂ ਕਿਤੋਂ ਲੈ ਕੇ ਆਇਆ? ਨਹੀਂ ਇੱਥੋਂ ਹੀ ਲਈ ਸੀ। ਅੱਛਾ ਇੱਥੋਂ ਲਈ ਸੀ? ਹਾਂਜੀ। ਅੱਛਾ ਕਿੰਨੇ 'ਚ ਲਈ? ਬਸ ਉਦੋਂ ਕੋਈ ਲੱਗ ਹੀ ਗਿਆ ਸੀ ਰੁਪਈਆ ਕੋਈ 30-35 ਹਜ਼ਾਰ ਰੁਪਇਆ ਵੀਰੇ ਲੱਗ ਗਿਆ ਹੋਏਗਾ। ਉਹ ਸਭ ਹਰ ਚੀਜ਼ 'ਤੇ ਵੀ ਜੋ ਉਹਨਾਂ ਨੂੰ ਖਾਣ ਪੀਣ ਦਿੱਤਾ, ਜੋ ਕੱਪੜਾ ਲੀੜਾ ਘਾਟਾ ਵਾਧਾ ਹੋਇਆ, ਉਹ ਪੈਲੀ ਗੱਡੀ ਦੀ ਸੀ, ਉਹ ਫਿਰ ਕਦੋਂ ਪੈਲੀ ਜਾੜ ਦੇਣੀ ਉੱਜੜ ਜਾਣੀ ਫਸਲ ਤੋਂ ਬਾਹਰ ਹੋ ਜਾਣੀ ਉਦੋਂ ਫਿਰ ਘਰ ਦਿਆਂਗੇ। ਕਿੰਨੇ ਬੱਚੇ ਆ ਤੇਰੇ? ਮੇਰੇ ਸਕੇ 4, 2 ਮਤਰੇ 6। 4 ਸਕੇ 2 ਮਤਰੇ ਕੀ ਮਤਲਬ? ਪਿਓ ਉਹਨਾਂ ਦਾ ਫੌਤ ਹੋ ਗਿਆ ਸੀ ਫਿਰ ਮੈਂ ਲੈ ਜੀ। ਅੱਛਾ, ਯਾਨੀ ਕਿ ਤੂੰ ਆਪਣੀ ਬੀਵੀ ਨਾਲ ਦੂਸਰਾ ਵਿਆਹ ਕਰਾਇਆ ਸੀ, ਯਾਨੀ ਕਿ ਉਹਦੀ ਦੂਸਰੀ ਸ਼ਾਦੀ? ਉਹਦੀ ਦੂਸਰੀ ਸ਼ਾਦੀ ਸੀ, ਮੇਰੀ ਪਹਿਲੀ ਸੀ। ਯਾਨੀ ਕਿ ਇਹ ਵੀ ਬਹੁਤ ਬੜੀ ਨੇਕੀ ਹੈ ਨਾ ਕਿ ਤੂੰ ਇੱਕ ਬੇਵਾ ਔਰਤ ਨਾਲ ਫੌਤ ਹੋ ਗਿਆ। ਬੱਚੇ ਵੀ ਨਾਲ ਲਿਆਂਦੇ, ਉਹ ਵਿਆਹੇ ਵੀ। ਅੱਛਾ, ਉਹ ਮੈਂ ਜੋ ਵੀ ਕੀਤਾ ਮੰਗਿਆ ਪਿੰਨਿਆ ਤਰਲਾ ਕੀਤਾ, ਅਮੀਰ ਲੋਕ ਦਾ ਗਰੀਬ ਦਾ ਸਭ ਚੀਜ਼ ਮੈਂ ਉਹਦਾ ਕੀਤਾ। ਜੇ ਕੋਈ ਨਿਉਂਦਾ ਤੂੰ ਮਜ਼ਦੂਰ ਹੈਗਾ? ਹਾਂਜੀ ਮਜ਼ਦੂਰ ਆ, ਦੇਖ ਲਓ ਭਾਈ ਖਿੱਚ ਲਓ ਤੁਸੀਂ ਲੱਤ ਕੰਮ ਨਹੀਂ ਕਰ ਸਾਰਾ ਪਾਸਾ ਹੀ ਅੱਖ ਤੇ ਘਰੀ ਅੱਖ ਵੀ ਨਿਕਾਲ ਲਓ, ਹੁਣ ਕੁਛ ਵੀ ਨਹੀਂ ਦਿਸਣਾ ਮੈਨੂੰ। ਅੱਛਾ, ਸਿਰਫ ਇਹਦੇ ਨਾਲ ਹੀ ਅੱਲਾ ਪਾਕ ਦਾ ਸਭ ਕੁਛ ਦਿਸਦਾ।
तो मेरे ख्याल तुसी अपनी बीवी को नहीं जानते होगे। बच्चियां च जाना बीवी मैं छोड़ देती सी, बच्चे मेरी भैन ने सांभे है, अल्लाह पाक ने सांभे। अच्छा, बीवी को छड़ी? बीवी बस इसे कम में छोड़ दी। बुढ़ी काम लात नहीं सी सही है के बुढ़ी दे लात नहीं सही है के हले तक मिन्ता कर दियां तियां भी कर दियां बुढ़ी भी कर दी तेरे पैर ही टेकनी है ये करनी वो कर। नहीं बुढ़ी की गलत काम कर दी। आहो वीरे सानू नहीं बर्दाश्त हुंदा, सानू नहीं बर्दाश्त हुंदा वीरे वो काम। लगी समझ केड़ा अणखाला बंदा ना, असी नसारी थुक के नहीं चटना धोन लाथ जावे, कसम नहीं चकनी धोन लाथ जावे, ना सच्ची ते ना झूठी। ਜ਼ਾਹਰੀ ਗੱਲ ਤੁਸੀਂ ਜਵਾਨੀ ਵਿੱਚ ਜੋ ਟਾਈਮਿੰਗ ਲਗਾਉਂਦੇ ਰਹੇ ਹੁਣ ਉਹ ਚਾਹ ਰਹੇ ਹੋਣੇ ਕਿ ਹੁਣ ਵੀ ਉਹੀ ਟਾਈਮਿੰਗ ਲੱਗੇ, ਲੇਕਿਨ ਤੁਸੀਂ ਤਾਂ ਮਜ਼ਦੂਰ ਹੋ। ਮਜ਼ਦੂਰ ਹੋ, ਅਸੀਂ ਇਹ ਕੰਮ ਕਰਨੇ ਨਹੀਂ ਚਾਹੁੰਦੇ। ਉਹ ਤਾਂ ਹਾਲੇ ਤੱਕ ਤਵਾਂ ਮਾਰਦੀ ਤਿੰਨ ਟਾਈਮ ਦਾ ਪੱਕਿਆ ਪਕਾਇਆ ਲਿਆ ਕੇ ਦਿੱਤਾ, ਭਾਵੇਂ ਟਾਂਗਾ ਘੋੜਾ ਵਾਹ ਕੇ ਦਿੱਤਾ, ਭਾਵੇਂ ਰੇਹੜੀ ਖੋਤੀ ਵਾਹ ਕੇ ਦਿੱਤੀ। ਯਾਰ ਤੂੰ ਮੇਰਾ ਸਦਰ ਬਾਜ਼ਾਰ 'ਚ ਵੀ ਕਿਹੜੀ ਪਾਸ਼ਾ ਸਟਰੀਟ, ਸਦਰ ਬਾਜ਼ਾਰ ਸਟਰੀਟ ਕਿੱਥੇ ਵੀ ਜਾਏਂਗੇ ਤੈਨੂੰ ਉਹੀ ਸਲੂਟ ਮਾਰਨਗੇ ਵੀ ਇਹ ਬੰਦਾ ਗੁੱਡ ਹੈ। ਸਮਾਨ ਤੇਰਾ 60-70 ਹਜ਼ਾਰ ਦਾ ਗਿਆ ਹੈ ਨਾ, ਅਤੇ ਤੇਰੀ ਜੇਬ 'ਚ 30 ਹਜ਼ਾਰ ਆ, ਬਾਕੀ ਤੁਸੀਂ ਕਿਹਾ ਵੀ ਕਿਤੇ ਤਾਂ ਪਹੁੰਚਾਓਗੇ, ਉਹਦੇ ਹੱਥ ਆ ਜਾਣਗੇ, ਅਤੇ ਅਸੀਂ ਉਹ ਰਕਮ ਭਾਵੇਂ ਘਾਹ 'ਚ ਲਵੇਟ ਕੇ ਲਿਆਂਦੀ ਹੈ, ਭਾਵੇਂ ਬੋਰੀ 'ਚ ਪਾ ਕੇ ਲਿਆਂਦੀ ਹੈ, ਪਹਿਲੇ ਦੁਕਾਨ 'ਤੇ ਦਿੱਤੀ ਹੈ ਅਤੇ ਫਿਰ ਅੱਗੇ ਫੇਰਾ ਲੱਦੇ ਆ। ਜੇ ਨਾ ਕਰੀਏ ਤਾਂ ਸਾਹ ਨਹੀਂ ਨਿਕਲਦਾ, ਪਾਣੀ ਦਾ ਘੁੱਟ ਨਹੀਂ ਜਾਂਦਾ। ਨਹੀਂ ਕਦੀ ਪੁਲਿਸ ਨੇ ਤੁਹਾਨੂੰ ਤੰਗ ਨਹੀਂ ਕੀਤਾ? ਪੁਲਿਸ ਫੜਦੀ ਆ, ਫੜ ਕੇ ਲੈ ਵੀ ਜਾਂਦੀ, ਕਰਦੀ ਵੀ ਇਹ ਤੰਗ, ਕਿਉਂ ਨਹੀਂ ਕਰਦੀ ਤਾਂ? ਅੱਛਾ ਅੱਛਾ, ਅਕਸਰ ਨਸ਼ਈ ਜਿਹੜੇ ਹੁੰਦੇ ਨੇ ਜੇ ਨਸ਼ਾ ਕਰਦੇ ਨੇ ਉਹ ਅਕਸਰ ਚੋਰੀਆਂ ਕਰਦੇ ਨੇ, ਕਿਸੇ ਦੀ ਮੋਟਰ ਖੋਲ੍ਹ ਲਈ, ਕਿਸੇ ਦੀ ਕੋਈ ਚੀਜ਼ ਚੋਰੀ ਕਰ ਲਈ, ਕਰਕੇ ਆਪਣਾ ਨਸ਼ਾ ਪੂਰਾ ਕਰਦੇ ਨੇ। ਕਿਆ ਇਹ ਤੁਸੀਂ ਵੀ ਕੰਮ ਕਰਦੇ ਹੋ ਇਹ? ਆਪਣੇ ਕੋਲ ਤਾਂ ਇੱਕ ਭਾਈਆ ਦਾ ਬਟਨ ਨਹੀਂ ਜਗਿੰਦਾ ਤਾਂ ਨਾ ਕਦੀ ਕੀਤਾ। ਪੂਰੇ ਪੰਜਾਬ 'ਚ ਪੁੱਛ ਸਕਦੇ ਜੇ ਵੀ ਫਲਾਣੇ ਬੰਦੇ ਨੇ ਕੋਈ ਸ਼ੈ ਵੇਚੀ ਹੋਵੇ ਜਾਂ ਲਿਆਂਦੀ ਹੋਵੇ, ਆਪਾਂ ਦੇਣੇਦਾਰ ਹਾਂ, ਅੱਲਾ ਪਾਕ ਕੋਲੋਂ ਮੰਗੀ ਦਾ ਵਾ ਦਿੰਦਾ। ਆ ਹੁਣ ਵੀ ਚੱਲੇ ਹਾਂ, ਜੇਬਾਂ ਹੀ ਤਰਾਸ਼ੀ ਲੈ ਲਓ ਅਤੇ ਅੱਲਾ ਪਾਕ ਨੇ ਵਾਧੂ ਦੇ ਦੇਣੇ, ਗਿਣੇ ਵੀ ਨਹੀਂ ਜਾਣੇ ਤੁਹਾਡੇ ਕੋਲ। ਕਿਹਦੇ ਕੋਲੋਂ ਲੈਣਾ? ਅੱਲਾ ਪਾਕ ਦੇ ਨਾਂ ਦਾ ਲੈਣਾ, ਦਿਲ ਕਰੇ ਦੇਵੇ, ਦਿਲ ਕਰੇ ਨਾ ਦੇਵੇ। ਕਈ ਕਹਿੰਦੇ ਨਸ਼ਈ ਆ ਫਲਾਨ ਢੀ। ਅੱਛਾ, ਕੋਈ ਐਸਾ ਸਾਹਿਬ ਹੈਸੀਅਤ ਬੰਦਾ ਜਾਂ ਕੋਈ ਤੁਹਾਡਾ ਇਲਾਜ ਕਰਵਾਉਣਾ ਚਾਹਵੇ ਤਾਂ ਕਰਵਾ ਲਓਗੇ? ਇਲਾਜ ਭਾਜੀ ਮੈਂ ਘਰ ਹੀ ਕਰ ਲਵਾਂਗਾ, ਮੇਰੇ ਬੱਚਿਆਂ ਨੂੰ ਖਾਣ ਪੀਣ ਲੈ ਦੇਵੇ ਅਤੇ ਇਲਾਜ ਮੈਂ ਘਰ ਹੀ ਕਰ ਸਕਦਾ। ਪਤਾ ਕਿਵੇਂ? ਕਿਸ ਤਰ੍ਹਾਂ? ਸਿਰਫ ਇੱਕ ਮੈਂ ਭੰਗ ਲੈਣੀ ਆ, ਉਹ ਮੇਰੇ ਬੱਚਿਆਂ ਨੇ ਰਗੜ ਕੇ ਮੈਨੂੰ ਪਿਆ ਦੇਣੀ ਆ, ਅਤੇ ਉਹਦੇ ਨਾਲ ਛੱਡਣਾ ਮੈਨੂੰ ਸੌਖਾ ਵਾ। ਜੇ ਕਹੀਏ ਫੀਮ ਆ ਜਾਵੇ, ਸ਼ਰਾਬ ਆ ਜਾਵੇ, ਉਹ ਉਹਨਾਂ ਦਾ ਵੀ ਪਿਓ ਆ। ਹਸਪਤਾਲ 'ਚ ਮੈਂ ਨਹੀਂ ਜਾਣਾ, ਹਸਪਤਾਲ 'ਚ ਜਿਹੜਾ ਚੰਗਾ ਬੰਦਾ ਨਾ ਉਹ ਵੀ ਬਿਮਾਰ ਹੋ ਜਾਂਦਾ। ਕੀ ਯਾਰਾ ਸੀਨ ਅਤੇ ਬੋ ਇੰਨੀ ਕਿਹਦਾ ਹਿਸਾਬ ਕੋਈ ਨਹੀਂ। ਫਿਰ ਮਰੀਜ਼ ਇਹੋ ਜਿਹੇ ਵੇਖੋਗੇ, ਤੁਹਾਡਾ ਦਿਲ ਚੰਗੇ ਭਲੇ ਦਾ ਖਰਾਬ ਹੋ ਜਾਂਦਾ। ਨਾਜ਼ਰੀਨ, ਉਮੀਦ ਹੈ ਕਿ ਆਪਕੋ ਵੀਡੀਓ ਪਸੰਦ ਆਈ ਹੋਗੀ। ਅਗਲੀ ਵੀਡੀਓ ਮੈਂ ਦੁਬਾਰਾ ਹਾਜ਼ਰ ਹੋਗੇ, ਤਬ ਤੱਕ ਲਈ ਅੱਲਾ ਹਾਫਿਜ਼।